सत श्रीकाल जी। प्रोग्राम की कहिंदा पंजाब दे विच तुहाडा स्वागत है। मैं हाँ तुहाडे नाल पूजा वर्मा। तो प्रोग्राम तुसी पंजाब टुडे दे फेसबुक पेज ते देख सकदे हो, इस तो इलावा पंजाब टुडे दे यूट्यूब चैनल ते देख सकदे हो। लाइक करो पंजाब टुडे दा फेसबुक पेज, सबसक्राइब करो पंजाब टुडे दा यूट्यूब चैनल। दो नंबर फ्लैश हो रहे हैं, एक इंडिया दा नंबर है, एक यूएस दा नंबर है। दोनों नंबरां ते तुसी जुड़ सकदे हो पंजाब टुडे दे नाल। इस प्रोग्राम नूं होर बेहतर करन दे लई तुहाडा हर एक सुझाव, हर एक राय बेहद ही ज्यादा महत्वपूर्ण है। ते अज जिहड़े मुद्दे असी डिस्कस करांगे, वैसे तां दोनों इंटर रिलेटेड है, लेकिन सब तो पहला गल करांगे ऑपरेशन ईगल पार्ट टू दी, जिहड़ा कि पंजाब भर दे विच चलाया गया। दरअसल 26 जनवरी आने वाले ने गणतंत्र दिवस है, तो अजिहे दे विच पंजाब भर दे विच लगातार जेकर गल की जाए तो नाकेबंदी की जा रही है। पुलिस लगातार चैकिंग कर रही है बस स्टैंड की, रेलवे स्टेशन की, क्योंकि कुछ इनपुट्स अजिहे मिले ने। खासकर जेकर गल की जाए तो केंद्र वालों जिहड़े इनपुट्स दिते गए ने, जिस विच गैंगस्टर ते अतवादी कुछ वड्डी घटनावां जिहड़ी है पंजाब दे विच देन दी फिराक विच है। फिलहाल मुस्तैदी जरूर जिहड़ी है दिखाई गई है। दस दिए कि जिहड़े स्टेट ऑपरेशन सैल है उन्होंने जिहड़े इनपुट्स मिले ने, उस तहत दस्या गया है कि कई अतवादी संगठन इस फिराक दे विच ने, कि किस तरीके दे नाल पंजाब दा माहौल खराब किया जाए। असी बीते दिन देखिया कि काफ़ी गैंगस्टर जिहड़े हैं अरेस्ट भी किए गए ने। हालांकि 26 जनवरी नूं लैके पंजाब पुलिस पूरी तरीके दे नाल अलर्ट है। जिस तरीके दे नाल मैं पहले दस्या कि स्टेट स्पैशल ऑपरेशन सैल दे कोल इनपुट्स आए ने कि पंजाब दे विच बब्बर खालसा इंटरनेशनल जिहड़ी कि एक बैंड अतवादी संगठन है, अते होर भी कई अजिहे संगठन है जिहड़े कि कई वड्डी वारदातां नूं अंजाम देण दी फिराक विच है। अजिहे दे विच सैल ने अनलॉफुल एक्टिविटीज़ अमेंडमेंट ऑर्डिनेंस 2004 दी सैक्शन 17-19-20 आईपीसी दी सैक्शन 120 दे तहत, आर्म्स एक्ट दी सैक्शन 25 दे तहत एक केस दर्ज किया है। ते लगातार जेकर असी गल करिए ते जिहड़े संगिद्ध ने उन्हां खिलाफ FIR तो हो रही है, उन्हां विचों पंजाब दी जेल विच कैद गुरदासपुर दे बटाले दे रहण वाले जगदीप सिंह उर्फ जग्गू भगवान पुरिया, जिसनों कि अज श्री मुक्तसर साहिब दे विच अदालत दे विच पेश भी किया गया, ते 2 दिनां दा पुलिस रिमांड भी मिलिया है, उसका नाम शामिल है। इत्थे ही जिहड़े होर शक्की लोग ने उन्हां विचों कपूरथला दे अमृतपाल सिंह, जिन्हों की अमृत बल दे नां तों जाणिया जांदा है, जिहड़ा कि पटियाला तों प्रगट सिंह, अमृतसर दे तलवंडी निवासी दरमनजोत सिंह उर्फ दरमन कालो, मोहाली दे मटौर दे रहण वाले परमजीत सिंह उर्फ पम्मा शामिल ने। ते लगातार चैकिंग कीतियां जा रही ने, ऑपरेशन ईगल कल चलाया गया, ते कई शक्की व्यक्ति भी फड़े गए। ते साडे नाल इस खबर ते गलबात करन दे लई जलालाबाद तो साडे सहयोगी अरविंदर पाल तनेजा जुड़े ने। अरविंदर, जेकर गल कीती जाए जिस तरीके दे नाल ऑपरेशन ईगल पहला चलाया गया, पहला पार्ट असी देखिया सीगा, उस वेले गैंगस्टर से नकेल कसन दी गल कीती जाए गई सीगी, लेकिन हुण जिस तरीके दे नाल थ्रैट मिल रहा है कि कोई वड्डी वारदात नूं अंजाम देना चाहुंदे हैं, पंजाब वैसे हमेशा ही अलर्ट ते रहिंदा है, लेकिन इस तरीके दे नाल जद हुण अस ऑपरेशन ईगल टू दी गल करदे हां, ते किस तरीके दे नाल तुसी होर भी चेंजेस देखे या होर मुस्तैदी दिखी? जी बिल्कुल, वैसे तो जो कि सरहदी इलाका है साडा और सरहदी सूबा होने के नाते जो हमेशा ही अलर्ट जो है वह रहता समय समय से, लेकिन हुण जिस तरह का केंद्रीय एजेंसियों के वालों अलर्ट जारी किया गया, दस दिए कि जो ऑपरेशन ईगल वन सीगा उस समय कला जो कि गैंगस्टर तो जो कि है खतरा दसा जा रहा है, लेकिन हुण जो है जो पांच थावां ते जिहड़ा की है इनपुट मिले है केंद्र दे वल्लों की जिहड़ा की है अतवादी गतिविधियां या गैंगस्टरां दी गतिविधियां जिहड़ियां हो सकदियां उसनूं लैके अलर्ट जिहड़ा दित्ता गया, उसनूं देखदे होए ऑपरेशन ईगल टू जिहड़ा है ओह कल लॉन्च कीता गया सूबे भर दे विच। बड़ी ही मुस्तैदी दे नाल जिहड़ा की है चलदा होया दिखाई दित्ता, जिस दे विच जिहड़े कि उच्च अफसर हैगे है ਉਹ ਖੁਦ ਜਿਹੜਾ ਇਸ ਓਪਰੇਸ਼ਨ ਨੂੰ ਲੀਡ ਕਰਦੇ ਹੋਏ ਦਿਖਾਈ ਦਿੱਤੇ। ਹਰ ਇੱਕ ਸ਼ਹਿਰ ਦੇ ਵਿੱਚ ਚਾਹੇ ਉਹ ਤਹਿਸੀਲ ਹੈ, ਚਾਹੇ ਜ਼ਿਲ੍ਹਾ ਹੈੱਡਕੁਆਟਰ ਹੈ, ਚਾਹੇ ਉੱਥੋਂ ਦੇ ਰੇਲਵੇ ਸਟੇਸ਼ਨ ਹੈਗੇ ਹੈ, ਚਾਹੇ ਉਹ ਬੱਸ ਸਟੈਂਡ ਹੈ, ਚਾਹੇ ਉਹ ਹੋਰ ਵੀ ਕੋਈ ਪਬਲਿਕ ਪਲੇਸ ਹੈਗੀ ਹੈ, ਤਾਂ ਉਹਨਾਂ ਦੇ ਉੱਤੇ ਪੁਲਿਸ ਦੀ ਕਾਰ ਮੁਸਤੈਦੀ ਜਿਹੜੀ ਹੈਗੀ ਹੈ ਉਹ ਦਿਖਾਈ ਦਿੱਤੀ। ਤੇ 26 ਜਨਵਰੀ ਵੀ ਆਉਣ ਵਾਲੀ ਹੈ, 26 ਜਨਵਰੀ ਦੇ ਮੱਦੇਨਜ਼ਰ ਵੀ ਜਿਹੜਾ ਹੈਗਾ ਹਰ ਸਾਲ ਅਸੀਂ ਦੇਖਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਆਪਰੇਸ਼ਨ ਚਲਾਏ ਜਾਂਦੇ ਆ, ਲੇਕਿਨ ਇਸ ਵਾਰ ਜਿਹੜਾ ਹੈਗਾ ਕੁਝ ਵੱਖ ਹੈਗਾ, ਕਿਉਂਕਿ ਹਾਲਾਤਾਂ ਦੇ ਮੱਦੇਨਜ਼ਰ ਜਿਸ ਤਰ੍ਹਾਂ ਦੇ ਨਾਲ ਇਨਪੁਟ ਮਿਲੀ ਹੈ ਪੰਜਾਬ ਦੇ ਲਈ ਔਰ ਜਿਸ ਤਰ੍ਹਾਂ ਦੀਆਂ ਧਮਕੀਆਂ ਜਿਹੜੀਆਂ ਹੈਗੀਆਂ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਬੈਠੇ ਚਾਵਲਾ ਦਾ ਵੱਲੋਂ ਧਮਕੀ ਦਿੱਤੀ ਗਈ ਹੋਵੇ, ਚਾਹੇ ਹੋਰ ਧਮਕੀਆਂ ਹੋਣ, ਚਾਹੇ ਉਹ ਜਿਹੜਾ ਕੀ ਹੈ
ਗੋਲਡੀ ਬਰਾਡ ਦੇ ਨਾਮ ਤੋਂ ਦਬਕੇ ਦਿੱਤੀਆਂ ਗਈਆਂ ਹੁਣ, ਚਾਹੇ ਲਾਰੈਂਸ ਗਰੁੱਪ ਦੇ ਨਾਮ ਤੋਂ ਦਬਕੇ ਦਿੱਤੀ, ਤਾਂ ਇਹ ਸਿਲਸਿਲਾ ਜਿਹੜਾ ਹੈਗਾ ਇਸ ਦੇ ਵਿੱਚ ਇਜ਼ਾਫਾ ਹੋਇਆ, ਵਾਧਾ ਹੋਇਆ, ਤਾਂ ਇਸ ਦੇ ਨਾਲ ਜਿਹੜਾ ਹੈਗਾ ਪੁਲਿਸ ਦੇ ਲਈ ਚੈਲੰਜ ਜਿਹੜਾ ਹੈਗਾ ਉਹ ਹੋਰ ਵੀ ਵੱਡਾ ਹੋ ਗਿਆ। ਉਸੇ ਦੇ ਮੱਦੇਨਜ਼ਰ ਜਿਹੜਾ ਹੈਗਾ ਆਪਰੇਸ਼ਨ ਈਗਲ 1 ਚੱਲਣਾ ਸੀ ਪਹਿਲਾਂ, ਹੁਣ ਜਿਹੜਾ ਆਪਰੇਸ਼ਨ ਈਗਲ 2 ਚਲਾਇਆ ਗਿਆ, ਔਰ ਤਾਜੁਬ ਨਹੀਂ ਹੋਏਗਾ ਕਿ ਜਲਦ ਇੱਕ ਹੋਰ ਆਪਰੇਸ਼ਨ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਕੀਤਾ ਜਾਏਗਾ, ਜਿਸ ਦੇ ਵਿੱਚ ਇਸੇ ਤਰ੍ਹਾਂ ਦੀ ਸਰਚ ਕੀਤੀ ਜਾਏਗੀ। ਹਾਲਾਂਕਿ ਇਸ ਦੌਰਾਨ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਹੱਥ ਕਾਮਯਾਬੀ ਵੀ ਲੱਗੀ ਹੈ, ਪੁਲਿਸ ਦੇ ਵੱਲੋਂ ਕਈ ਜਿਹੜੇ ਨਾਮੀ ਗੈਂਗਸਟਰ ਹੈਗੇ ਆ ਉਹਨੂੰ ਤੋਂ ਜਾਂ ਤਾਂ ਮਾਰ ਮੁਕਾਏ ਗਏ ਆ ਜਾਂ ਫਿਰ ਉਹਨਾਂ ਨੂੰ ਜਿਹੜਾ ਕਿ ਅਰੈਸਟ ਕੀਤਾ ਗਿਆ। ਇਸੇ ਇਹ ਸਭ ਦੇ ਦੌਰਾਨ ਜਿਹੜਾ ਹੈਗਾ ਕਿਤੇ ਨਾ ਕਿਤੇ ਮਾਹੌਲ ਜਿਹੜਾ ਹੈਗਾ ਉਸ ਮਾਹੌਲ ਦੇ ਵਿੱਚ ਆਮ ਲੋਕ ਜਿਹੜੇ ਆ ਉਹਨਾਂ ਨੂੰ ਸੇਫ ਮਹਿਸੂਸ ਹੋਵੇ, ਇਸ ਚੀਜ਼ ਦੇ ਮਹੱਤਵ ਦੇ ਨਾਲ ਪੁਲਿਸ ਜਿਹੜੀ ਹੈ ਉਹ ਖੁਦ ਜਿਹੜਾ ਕੀ ਹੈ ਮੈਦਾਨ ਦੇ ਵਿੱਚ ਉਤਰੀ ਹੋਈ ਹੈ। ਉੱਚ ਅਫਸਰ ਜਿਹੜੇ ਆ ਖੁਦ ਮੈਦਾਨ ਦੇ ਵਿੱਚ ਉਤਰੇ ਹੋਏ ਆ, ਕੱਲ DIG ਔਰ SSP ਫਾਜ਼ਿਲਕਾ ਜਦ ਜਲਾਲਾਬਾਦ ਪਹੁੰਚ ਰਹੇ ਆ ਤਾਂ ਉਹਨਾਂ ਨੂੰ ਵੀ ਇਹੀ ਸਵਾਲ ਕੀਤਾ ਗਿਆ ਸੀਗਾ ਕਿ ਇਸ ਆਪਰੇਸ਼ਨ ਈਗਲ 2 ਦਾ ਮਹੱਤਵ ਕੀ ਹੈ। ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਪੁਲਿਸ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿਹੜਾ ਹੈਗਾ ਉਹ ਬਣਿਆ ਰਹੇ, ਲੋਕ ਆਪਣੇ ਆਪ ਨੂੰ ਮਹਿਸੂਸ ਕਰਨ ਕਿ ਉਹ ਸੇਫ ਨੇ, ਤਾਂ ਇਸੇ ਮਕਸਦ ਦੇ ਨਾਲ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਸਰਚ ਕੀਤਾ ਜਾ ਰਿਹਾ, ਔਰ ਪੁਲਿਸ ਦੇ ਵੱਲੋਂ ਜਿਹੜਾ ਕੀ ਹੈ ਹਰ ਇੱਕ ਜਗ੍ਹਾ ਤੇ ਜਿਹੜਾ ਕੀ ਹੈ ਸਿਕਿਉਰਿਟੀ ਦੇ ਪਰਪਸ ਤੋਂ ਜਿਹੜਾ ਕੀ ਹੈ ਸਖਤਾਈ ਵਰਤੀ ਜਾ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਕੱਲ ਜਲਾਲਾਬਾਦ ਦੇ ਵਿੱਚ ਵੀ ਜਦ ਸਿਕਿਉਰਿਟੀ ਦੇ ਪਰਪਸ ਤੋਂ ਬੱਸ ਸਟੈਂਡ ਤੇ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਇੱਕ ਪ੍ਰਵਾਸੀ ਤੋਂ 9 ਲੱਖ ਰੁਪਏ ਦੇ ਕਰੀਬ ਜਿਹੜਾ ਹੈਗਾ ਉਹ ਪੈਸੇ ਮਿਲੇ। ਹਾਲਾਂਕਿ ਉਹ ਪ੍ਰਵਾਸੀ ਜਿਹੜਾ ਉਹ ਮੋਮੋਸ ਦੀ ਰੇਹੜੀ ਲਾਉਂਦਾ ਸੀ, ਔਰ ਉਸਨੇ ਦੱਸਿਆ ਕਿ ਉਹ ਆਪਣੇ ਬੇਟੇ ਦੀ ਸ਼ਾਦੀ ਦੇ ਲਈ UP ਜਾ ਰਿਹਾ ਸੀ, ਔਰ UP ਉਸਨੇ ਇਹ ਪੈਸੇ ਜਿਹੜੇ ਆਪਣੇ ਬੱਚੇ ਦੇ ਵਾਸਤੇ ਉਸਦੀ ਸ਼ਾਦੀ ਦੇ ਵਾਸਤੇ ਜੋੜੇ ਹੋਏ ਸਨ, ਜੋ ਕਿ ਬੀਤੇ 10 ਤੋਂ 12 ਸਾਲ ਤੋਂ ਜਲਾਲਾਬਾਦ ਦੇ ਵਿੱਚ ਹੀ ਆਪਣੇ ਪਰਿਵਾਰ ਸਮੇਤ ਜਿਹੜਾ ਪ੍ਰਵਾਸੀ ਆ ਉਹ ਕੰਮ ਕਾਰ ਕਰਦਾ। ਤਾਂ ਉਸਨੂੰ ਵੀ ਕੱਲ ਜਿਹੜਾ ਹੈਗਾ ਰਾਊਂਡ ਅਪ ਕੀਤਾ ਗਿਆ, ਰਾਊਂਡ ਅਪ ਕਰਨ ਤੋਂ ਬਾਅਦ ਜਿਹੜਾ ਉਸਦੀ ਪੁੱਛਗਿੱਛ ਕੀਤੀ ਗਈ, ਔਰ ਉਸ ਤੋਂ ਬਾਅਦ ਇਨਕਮ ਟੈਕਸ ਵਿਭਾਗ ਦੀ ਜਿਹੜੀ ਟੀਮ ਹੈ ਉਹ ਵੀ ਬਠਿੰਡਾ ਤੋਂ ਪਹੁੰਚੀ, ਔਰ ਉਹਨਾਂ ਨੇ ਵੀ ਜਿਹੜਾ ਹੈਗਾ ਉਸਨੂੰ ਵੈਰੀਫਾਈ ਕੀਤਾ। ਤਾਂ ਬਿਲਕੁਲ ਸਖਤੀ ਜਿਹੜੀ ਹੈਗੀ ਹੈ ਉਹ ਦਿਖਾਈ ਦੇ ਰਹੀ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਮਹਿਜ਼ ਹੁਣ 4-6 ਦਿਨ ਜਿਹੜੇ ਹੈ ਉਹ 26 ਜਨਵਰੀ ਨੂੰ ਬਚੇ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈਗਾ ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਹੈਗੇ ਆ ਉਹ ਦੇਖਣ ਨੂੰ ਮਿਲਣਗੇ। ਹਾਲਾਤ ਇਸ ਤਰ੍ਹਾਂ ਦੇ ਹੈਗੇ ਹੈ, ਔਰ ਪੁਲਿਸ ਜਿਹੜਾ ਕਿ ਇਸ ਨੂੰ ਇੱਕ ਚੈਲੰਜ ਦੀ ਤਰ੍ਹਾਂ ਲੈ ਰਹੀ ਹੈ, ਔਰ ਪੁਲਿਸ ਦੇ ਵੱਲੋਂ ਜਿਹੜੀ ਕਿ ਮੁਸਤੈਦੀ ਦਿਖਾਈ ਜਾ ਰਹੀ ਹੈ। ਇਸੇ ਤਰ੍ਹਾਂ ਹੀ ਰਾਤ ਦੇ ਸਮੇਂ, ਔਰ ਜੋ ਸਾਡਾ ਸਰਹੱਦੀ ਇਲਾਕਾ ਹੈਗਾ ਇੱਥੇ ਖਾਸ ਕਰਕੇ ਰਾਤ ਦੇ ਸਮੇਂ ਜਿਹੜੀ ਪੈਟਰੋਲਿੰਗ ਹੈ ਉਹ ਵੀ ਵਧਾ ਦਿੱਤੀ ਗਈ ਹੈ, ਔਰ ਇਸ ਤੋਂ ਇਲਾਵਾ ਜਿਹੜੀਆਂ ਬਖਤਰਬੰਦ ਗੱਡੀਆਂ ਉਹ ਤੈਨਾਤ ਕੀਤੀਆਂ ਗਈਆਂ, ਔਰ ਜੋ ਰੋਡ ਦੇ ਉੱਪਰ ਚੈਕਿੰਗ ਦੇ ਲਈ ਜਵਾਨ ਖੜੇ ਹੁੰਦੇ ਆ ਉਹਨਾਂ ਦੇ ਲਈ ਜਿਹੜਾ ਹੈਗਾ ਬੁਲਟ ਪਰੂਫ ਜੈਕਟਸ ਜਿਹੜੀਆਂ ਹੈਗੀਆਂ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ। ਨੌਜਵਾਨ ਜਿਹੜੇ ਪੁਲਿਸ ਕਰਮਚਾਰੀ ਨੇ ਉਹ ਬੁਲਟ ਪਰੂਫ ਜੈਕਟਸ ਜਿਹੜੀਆਂ ਪਾ ਕੇ ਦਿਖਾਈ ਦਿੰਦੇ। ਇਸ ਤੋਂ ਇਲਾਵਾ ਨਾਕਿਆਂ ਤੇ ਕਈ ਜਗ੍ਹਾ ਤੇ ਜਿਹੜਾ ਅਸੀਂ ਦੇਖਿਆ LMG ਜਿਹੜੀਆਂ ਹੈਗੀਆਂ ਉਹ ਵੀ ਜਿਹੜੀਆਂ ਲਗਾ ਦਿੱਤੀਆਂ ਗਈਆਂ, LMG ਲਾਈਟ ਮਸ਼ੀਨ ਗਨ ਜਿਹੜੀ ਹੁੰਦੀ ਹੈ ਉਹ ਲਗਾ ਦਿੱਤੀ ਗਈ ਹੈ। ਤਾਂ SSOC ਦੇ ਵੱਲੋਂ ਜਿਸ ਤਰ੍ਹਾਂ ਦੇ ਇਨਪੁਟ ਦਿੱਤੇ ਗਏ ਆ, ਸਪੈਸ਼ਲ ਸਟੇਟ ਆਪਰੇਸ਼ਨ ਸੈੱਲ ਦੇ ਵੱਲੋਂ ਜਿਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਕੀ ਹੈ ਇਨਪੁਟਸ ਦਿੱਤੇ ਗਏ, ਤਾਂ ਉਸਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਚੌਕਸੀ ਹੈ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੀ। ਬਿਲਕੁਲ ਅਰਵਿੰਦਰ, ਲੇਕਿਨ ਇਸ ਵਿੱਚ ਇੱਕ ਗੱਲ ਹੋਰ ਵੀ ਹੈ। ਅਸੀਂ ਬਾਰ ਬਾਰ ਹੋਰ ਏਜੰਸੀਆਂ ਦੀ ਗੱਲ ਕਰੀਏ, ਪੰਜਾਬ ਦੀ ਏਜੰਸੀਜ਼ ਦੀ ਗੱਲ ਕਰਦੇ ਹਾਂ। SSOC ਜਿਹੜਾ ਸਟੇਟ ਸੈੱਲ ਆਪਰੇਸ਼ਨ ਸੈੱਲ ਹੈ, ਇਸ ਤੋਂ ਇਲਾਵਾ ND ਗੈਂਗਸਟਰ ਟਾਸਕ ਫੋਰਸ ਆਪਣਾ ਕੰਮ ਕਰ ਰਹੀ ਹੈ, ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ, ਅਤੇ ਜਿਹੜੀ ਵੀ ਹੋਰ ਆਰਗਨਾਈਜੇਸ਼ਨ ਹੈ ਜਿਹੜੀ ਕਿ ਕ੍ਰਾਈਮ ਦੇ ਕੇਸ ਅਗੇਂਸਟ ਕੰਮ ਕਰਦੀ ਹੈ, ਇਹਨਾਂ ਸਾਰਿਆਂ ਦਾ ਕੋਆਰਡੀਨੇਸ਼ਨ ਖਾਸ ਤੌਰ ਤੇ ਕਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ? ਦੇਖੋ, ਕੋਆਰਡੀਨੇਸ਼ਨ ਹੈਗਾ, ਕੋਆਰਡੀਨੇਸ਼ਨ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਕੋਆਰਡੀਨੇਸ਼ਨ ਦਾ ਹੀ ਜਿਹੜਾ ਹੈਗਾ ਇਹ ਜਿਹੜਾ ਕਿ ਨਤੀਜਾ ਹੈਗਾ ਕਿ ਜੋ ਬੀਤੇ ਦਿਨਾਂ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਜਾਂ ਜੋ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਗੈਂਗਸਟਰ ਜਿਹੜੇ ਰਾਊਂਡ ਅਪ ਕੀਤੇ ਗਏ, ਜੋ ਕਿ ਜੇਲ੍ਹਾਂ ਦੇ ਵਿੱਚੋਂ ਹੀ ਆਪਣੀਆਂ ਗਤੀਵਿਧੀਆਂ ਚਲਾ ਰਹੇ ਸੀ, ਉਹਨਾਂ ਤੇ ਵੀ ਨੱਥ ਪਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ, ਔਰ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਜਿਹੜੇ ਅਸੀਂ ਕਹਿ ਲਈਏ ਕਿ ਗੈਂਗਸਟਰ ਚਾਹੇ ਉਹ ਹਿਮਾਚਲ ਤੋਂ ਲਾਰੈਂਸ ਬਿਸ਼ਨੋਈ ਦੇ ਸਾਥੀ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ, ਤਾਂ ਇਹ ਜੋ ਕਾਰਵਾਈਆਂ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਦੀਆਂ ਜਾਂ ਐਂਟੀ ਗੈਂਗਸਟਰ ਟੀਮ ਦੀਆਂ ਜਿਹੜੀ ਦਿਖਾਈ ਦਿੱਤੀਆਂ, ਤੇ ਆਪਣੀ ਆਪਸੀ ਜਿਹੜਾ ਕੋਆਰਡੀਨੇਸ਼ਨ ਹੈਗਾ ਉਸਦਾ ਹੀ ਨਤੀਜਾ ਹੈਗਾ। ਤਾਂ ਬਿਹਤਰ ਕੋਆਰਡੀਨੇਸ਼ਨ ਹੈਗਾ ਕੇਂਦਰ ਦੇ ਜਾਂ ਏਜੰਸੀਆਂ ਦੇ ਨਾਲ ਵੀ ਕੋਆਰਡੀਨੇਸ਼ਨ ਜਿਹੜਾ ਹੈਗਾ ਉਹ ਪੰਜਾਬ ਦਾ ਬਿਹਤਰ ਹੈ। ਇਸ ਟਾਈਮ ਦੇ ਵਿੱਚ ਜੋ ਵੀ ਕਿਸੇ ਤਰ੍ਹਾਂ ਦਾ ਇਨਪੁਟ ਹੁੰਦਾ ਤਾਂ ਉਸਦੇ ਉੱਪਰ ਜਿਹੜਾ ਹੈਗਾ ਨਾਲ ਦੀ ਨਾਲ ਅਮਲ ਵੀ ਕੀਤਾ ਜਾਂਦਾ। ਹਾਲਾਂਕਿ ਕੋਈ ਸਮਾਂ ਸੀ ਜਦ ਇਸ ਚੀਜ਼ ਨੂੰ ਲੈ ਕੇ ਜਿਹੜੇ ਸਵਾਲ ਹੈ ਉਹ ਉੱਠਦੇ ਹੋਏ ਦਿਖਾਈ ਦਿੰਦੇ ਸੀ, ਲੇਕਿਨ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਇਸ ਦੇ ਵਿੱਚ ਬਿਹਤਰ ਜਿਹੜਾ ਹੈਗਾ ਉਹ ਸਿਸਟਮ ਦਿਖਾਈ ਦੇ ਰਿਹਾ, ਔਰ ਹਰਕਤ ਦੇ ਵਿੱਚ ਪ੍ਰਸ਼ਾਸਨ ਦਿਖਾਈ ਦੇ ਰਿਹਾ, ਔਰ ਪ੍ਰਸ਼ਾਸਨ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਚੌਕਸੀ ਵਧਾਈ ਗਈ ਹੈ, ਤਾਂ ਉਸਦੇ ਨਾਲ ਪਬਲਿਕ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਵਿਸ਼ਵਾਸ ਦੀ ਭਾਵਨਾ, ਸੇਫਟੀ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਹੋਈ ਹੈ। ਉਸਦੇ ਵਿੱਚ ਪੰਜਾਬ ਪੁਲਿਸ ਜ਼ਰੂਰ ਕਾਮਯਾਬ ਹੁੰਦੀ ਹੋਈ ਦਿਖਾਈ ਦੇ ਰਹੀ ਹੈ।
ਜੇਕਰ ਅਸੀਂ ਅੱਤਵਾਦੀ ਸੰਗਠਨਾਂ ਦੀ ਗੱਲ ਕੀਤੀ ਜਾਏ, ਬੱਬਰ ਖਾਲਸਾ ਦੀ ਗੱਲ ਕਰੀਏ ਜਾਂ ਸਿੱਖ ਫੋਰ ਜਸਟਿਸ ਦੀ ਗੱਲ ਕਰੀਏ, ਲਗਾਤਾਰ ਇਹ ਖੁਦ ਜਿਹੜੇ ਇਹਨਾਂ ਦੇ ਸਰਗਨਾ ਹੈ ਉਹ ਤਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਬਾਹਰੋਂ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈ, ਲੇਕਿਨ ਇਹਨਾਂ ਦੀ ਅਗਰ ਅਸਤਿਤਵ ਦੀ ਗੱਲ ਕਰੀਏ ਜਾਂ ਕਦ ਤੋਂ ਇਹਨਾਂ ਦੇ ਜਿਹੜਾ ਇੱਥੇ ਦਹਿਸ਼ਤ ਇਹਨਾਂ ਨੇ ਫੈਲਾਉਣਾ ਸ਼ੁਰੂ ਕਰੀਏ, ਕਦ ਤੋਂ ਸ਼ੁਰੂਆਤ ਹੋਈ ਸੀ ਇਸ ਦੀ? ਦੇਖੋ ਕਾਫੀ ਲੰਬਾ ਸਮਾਂ ਹੋ ਗਿਆ ਜਦ ਪੰਜਾਬ ਦੇ ਵਿੱਚ ਕਾਲਾ ਦੌਰ ਚੱਲਿਆ, ਤਾਂ ਉਸ ਕਾਲੇ ਦੌਰ ਦੇ ਦੌਰਾਨ ਜਿਹੜਾ ਕੀ ਹੈ ਪੰਜਾਬ ਦੇ ਵਿੱਚ ਇੱਕ ਸਮਾਂ ਇਹੋ ਜਿਹਾ ਵੀ ਆਇਆ ਜਦ ਇਹਨਾਂ ਦਹਿਸ਼ਤਗਰਦਾਂ ਦੀ ਜਿਹੜਾ ਕਿ ਸਫਾਇਆ ਕਰ ਦਿੱਤਾ ਗਿਆ ਸੀ, ਲੇਕਿਨ ਇਸੇ ਦੇ ਦੌਰਾਨ ਕੁਝ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਬੈਠ ਕੇ ਕੁਝ ਜਿਹੜੇ ਸਾਡੇ ਪੜੋਸੀ ਮੁਲਕ ਹੈਗੇ ਆ ਉਸਦੇ ਵਿੱਚ ਕਈਆਂ ਨੇ ਜਾ ਕੇ ਸ਼ਰਨ ਲੈ ਲਈ, ਤਾਂ ਉਹ ਸਮੇਂ ਸਮੇਂ ਤੇ ਜਿਹੜੇ ਹੈ ਐਕਟਿਵ ਹੁੰਦੇ ਰਹਿੰਦੇ ਆ, ਸਮੇਂ ਸਮੇਂ ਤੇ ਜਿਹੜੇ ਪੰਜਾਬ ਦੇ ਸਾਡੇ ਨੌਜਵਾਨ ਹੈਗੇ ਆ ਉਹਨਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕਰਦੇ ਰਹਿੰਦੇ ਆ, ਚਾਹੇ ਉਹਨਾਂ ਨੂੰ ਕੇਸਰੀ ਝੰਡਾ ਜਿਹੜਾ ਲਹਿਰਾਉਣ ਦੇ ਨਾਮ ਤੇ ਇਨਾਮ ਦੀ ਗੱਲ ਕੀਤੀ ਜਾਵੇ, ਚਾਹੇ ਉਹਨਾਂ ਨੂੰ ਹੋਰ ਤਰ੍ਹਾਂ ਦੇ ਜਿਹੜੇ ਹੈਗੇ ਲਾਲਚ ਦਿੱਤੇ ਜਾਣ, ਤਾਂ ਵਰਗਲਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਲੰਬੇ ਸਮੇਂ ਤੋਂ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ। ਤਾਂ ਇਹ ਸ਼ੁਰੂਆਤ ਜੇਕਰ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਜੋ ਕਾਲਾ ਦੌਰ ਪੰਜਾਬ ਨੇ ਦੇਖਿਆ, ਜੋ ਜਿਸ ਵੇਲੇ ਦੇ ਵਿੱਚ ਜਿਹੜਾ ਹੈਗਾ ਪੁਲਿਸ ਵੀ ਸ਼ਾਮ ਨੂੰ 6 ਵਜੇ ਤੋਂ ਬਾਅਦ ਜਿਹੜਾ ਥਾਣੇ ਜਿਹੜੇ ਬੰਦ ਹੋ ਜਾਂਦੇ ਸੀ ਉਹ ਦੌਰ ਸੀ ਜਿਹੜਾ ਉਸ ਦੌਰ ਦੇ ਵਿੱਚੋਂ ਪੰਜਾਬ ਲੰਘਿਆ, ਤਾਂ ਉਸੇ ਸਮੇਂ ਤੋਂ ਹੀ ਕੁਝ ਹੈਗੇ ਸੀ ਕੁਝ ਇਹ ਦਹਿਸ਼ਤਗਰਦ ਸੀ ਕਹਿ ਲਈਏ ਜਾਂ ਜੋ ਐਂਟੀ ਲੋਕ ਹੈਗੇ ਆ ਜੋ ਸਾਡੇ ਦਹਿਸ਼ਤ ਫੈਲਾਉਣਾ ਚਾਹੁੰਦੇ ਆ ਸਾਡੇ ਸੂਬੇ ਦੀ ਅਮਨ ਸ਼ਾਂਤੀ ਜਿਹੜੀ ਆ ਉਹਨਾਂ ਨੂੰ ਜਿਹਨਾਂ ਨੂੰ ਪਸੰਦ ਨਹੀਂ ਹੈਗੀ, ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਜ਼ਰੂਰ ਉਸ ਸਮੇਂ ਦੇ ਵਿੱਚ ਜਿਹੜਾ ਕੀ ਆ ਰੁੱਖ ਕਰ ਲਿਆ ਗਿਆ ਬਾਹਰਲੇ ਮੁਲਕਾਂ ਦਾ। ਹਾਲਾਂਕਿ ਉਹ ਵੀ ਆਪਣੇ ਪਿੱਛੇ ਜਿਹੜੀ ਹੈ ਉਹ ਕੰਪਨੀ ਜਿਹੜੀ ਆ ਉਹ ਹੋਰ ਦੱਸਦੇ ਆ ਕਿ ਸਿਸਟਮ ਨੇ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਜਿਹੜੀ ਹੈ ਬੇਇਨਸਾਫੀ ਕੀਤੀ, ਤਾਂ ਉਸ ਤੋਂ ਨਾਰਾਜ਼ ਹੋ ਕੇ ਉਹ ਜਿਹੜਾ ਇਸ ਰਾਹ ਤੇ ਤੁਰੇ, ਲੇਕਿਨ ਇਸ ਨੂੰ ਜਿਹੜਾ ਹੈਗਾ ਕਿਸੇ ਤਰ੍ਹਾਂ ਵੀ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਕਿਉਂਕਿ ਤੁਸੀਂ ਬਿਲਕੁਲ ਸਿਸਟਮ ਦੇ ਤੋਂ ਜੇਕਰ ਨਾਰਾਜ਼ ਹੈਗੇ ਹੋ ਤਾਂ ਫਿਰ ਤੁਸੀਂ ਸਿਸਟਮ ਦੇ ਵਿੱਚ ਆ ਕੇ ਉਸਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ। ਤੁਸੀਂ ਸਾਡਾ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਹਰ ਇੱਕ ਬੰਦਾ ਜਿਹੜਾ ਹੈਗਾ ਉਹ ਇਲੈਕਸ਼ਨ ਲੜ ਸਕਦਾ, ਚੋਣ ਲੜ ਸਕਦਾ, ਤਾਂ ਉਹ ਵੀ ਇੱਕ ਰਸਤਾ ਹੈਗਾ ਸੀ, ਲੇਕਿਨ ਕੁਝ ਲੋਕਾਂ ਨੇ ਉਸ ਰਸਤੇ ਤੇ ਜਾਣ ਦੀ ਬਜਾਏ ਜਿਹੜਾ ਦਹਿਸ਼ਤਗਰਦੀ ਦਾ ਰਸਤਾ ਅਪਣਾਇਆ, ਤਾਂ ਉਹ ਇਹ ਜਿਹੜੀਆਂ ਕੋਸ਼ਿਸ਼ਾਂ ਹੈ ਇਹ ਸਮੇਂ ਸਮੇਂ ਤੇ ਹੁੰਦੀਆਂ ਰਹੀਆਂ, ਕੋਈ ਨਵੀਂ ਕੋਸ਼ਿਸ਼ ਨਹੀਂ ਹੈਗੀ। ਔਰ ਜੋ ਦਹਿਸ਼ਤਗਰਦ ਨੇ ਦੇਖੋ ਉਹਨਾਂ ਦਾ ਕੰਮ ਦਹਿਸ਼ਤ ਫੈਲਾਉਣਾ ਹੈਗਾ, ਉਹ ਆਪਣੇ ਕੰਮ ਦੇ ਵਿੱਚ ਲੱਗੇ ਨੇ, ਲੇਕਿਨ ਦੂਜੇ ਪਾਸੇ ਜੋ ਪੁਲਿਸ ਹੈ ਉਸਦਾ ਕੰਮ ਹੈਗਾ ਕਿ ਇਹੋ ਜਿਹੇ ਜਿਹੜੇ ਅਸਮਾਜਿਕ ਤੱਤਵ ਹੈਗੇ, ਐਂਟੀ ਐਲੀਮੈਂਟਸ ਹੈਗੇ, ਇਹਨਾਂ ਦੇ ਉੱਪਰ ਜਿਹੜਾ ਨੱਥ ਪਾਉਣੀ ਹੈ ਪੁਲਿਸ ਆਪਦੇ ਕੰਮ ਦੇ ਵਿੱਚ ਲੱਗੀ ਹੈ। ਤਾਂ ਕਹਿ ਲਈਏ ਕਿ ਇਹ ਜੋ ਲੁਕਾ ਛੁਪੀ ਦਾ ਖੇਡ ਹੈਗਾ ਇਹ ਸਮੇਂ ਸਮੇਂ ਤੇ ਜਿਹੜਾ ਕਿ ਉਜਾਗਰ ਹੁੰਦਾ, ਲੇਕਿਨ ਚੱਲਦਾ ਜਿਹੜਾ ਬੈਕ ਸਕਰੀਨ ਹਮੇਸ਼ਾ ਹੀ ਰਹਿੰਦਾ, ਕਿਤੇ ਮੀਡੀਆ ਦੀਆਂ ਸੁਰਖੀਆਂ ਦੇ ਵਿੱਚ ਇਹ ਚੀਜ਼ਾਂ ਆ ਜਾਂਦੀਆਂ ਤਾਂ ਕਿਤੇ ਫਿਰ ਦੱਬ ਕੇ ਵੀ ਰਹਿ ਜਾਂਦੀਆਂ। ਪਰ ਕਹਿ ਲਈਏ ਕਿ ਇਹ ਜੋ ਖੇਡ ਹੈਗਾ ਇਹ ਅੱਜ ਦਾ ਨਹੀਂ, ਇਹ ਬਹੁਤ ਪੁਰਾਣਾ ਖੇਡ ਹੈਗਾ। ਇਸ ਦੇ ਵਿੱਚ ਕਿਤੇ ਨਾ ਕਿਤੇ ਜੋ ਮਜਬੂਰ ਲੋਕ ਜਾਂ ਜੋ ਬੇਰੁਜ਼ਗਾਰ ਹੈ ਉਹ ਇਸ ਦੇ ਵਿੱਚ ਜ਼ਰੂਰ ਸ਼ਿਕਾਰ ਹੁੰਦੇ ਆ, ਉਹ ਦੇਖੇ ਗਏ ਆ ਕਈ ਵਾਰੀ ਇਸ ਸਿਸਟਮ ਦੇ ਭੇਟ ਜਿਹੜੇ ਹੈਗੇ ਉਹ ਮਾਸੂਮ ਲੋਕ ਬੇਗੁਨਾਹ ਲੋਕ ਜਿਹੜੇ ਆ ਉਹ ਵੀ ਚੜ ਜਾਂਦੇ ਆ। ਤਾਂ ਕਿਤੇ ਨਾ ਕਿਤੇ ਇਹ ਸਾਰੇ ਸਿਸਟਮ ਦੀ ਜੇਕਰ ਗੱਲ ਕੀਤੀ ਜਾਵੇ ਤੇ ਲੰਬੇ ਸਮੇਂ ਤੋਂ ਇਹ ਚੱਲਦਾ ਆ ਰਿਹਾ, ਔਰ ਨੱਥ ਪਾਉਣ ਦੇ ਵਿੱਚ ਸਮੇਂ ਸਮੇਂ ਤੇ ਏਜੰਸੀ ਫੋਰਸਿਸ ਜਿਹੜੀਆਂ ਉਹ ਕਾਮਯਾਬ ਵੀ ਹੋਈਆਂ ਤੇ ਕਈ ਵਾਰ ਨਿਗਲੈਕਸੀ ਜਿਹੜੀ ਆ ਉਹ ਵੀ ਸਾਹਮਣੇ ਆ ਰਹੀ ਹੈ, ਲੇਕਿਨ ਹੁਣ ਜਿਸ ਤਰ੍ਹਾਂ ਦੇ ਨਾਲ ਪੁਲਿਸ ਚੌਕਸ ਦਿਖਾਈ ਦੇ ਰਹੀ ਹੈ ਤਾਂ ਉਸ ਦੇ ਨਾਲ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਜ਼ਰੂਰ ਕਾਇਮ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਜੀ ਬਿਲਕੁਲ, ਬੀਤੇ ਦਿਨੀ ਜਿਹੜਾ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ ਆਈ ਜੀ ਜਿਹੜੇ ਹੈ ਫਤਿਹਗੜ੍ਹ ਸਾਹਿਬ ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਵੀ ਇਹੀ ਹਵਾਲਾ ਦਿੱਤਾ ਸੀਗਾ ਕਿ ਜਿਹੜੇ ਲੋਕ ਇਹਨਾਂ ਦੇ ਨਾਲ ਜੁੜ ਰਹੇ ਨੇ ਦਰਅਸਲ ਇਹ ਜੁੜਦੇ ਨੇ ਜੇਲ੍ਹਾਂ ਦੇ ਰਾਹੀਂ, ਯਾਨੀ ਕਿ ਜੇਕਰ ਕਿਸੇ ਨੂੰ ਕੋਈ ਛੋਟਾ ਕ੍ਰਾਈਮ ਕਰਦਾ ਹੈ ਉਹਨੂੰ ਉਹ ਟ੍ਰਾਇਲ ਤੇ ਹੁੰਦਾ ਹੈ, ਅੰਦਰ ਜਾ ਕੇ ਉਹ ਕਨੈਕਸ਼ਨ ਬਿਲਡ ਕਰਦਾ ਹੈ, ਲੇਕਿਨ ਉਹ ਬੇਲ ਕਰਾਉਣ ਦੇ ਲਈ ਉਹਨਾਂ ਨੂੰ ਕਹਿੰਦੇ, ਲੇਕਿਨ ਉਹਨਾਂ ਨੂੰ ਕਹਿੰਦੇ ਕਿ ਤੁਹਾਨੂੰ ਸਾਡਾ ਇੱਕ ਕੰਮ ਕਰਨਾ ਪਏਗਾ, ਤੇ ਉਸ ਤੋਂ ਬਾਅਦ ਬਾਹਰ ਆ ਕੇ ਉਹ ਅਜਿਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈ। ਅਜਿਹੇ ਦੇ ਵਿੱਚ ਟਾਰਗੇਟ ਕਿਲਿੰਗਸ ਦੀ ਜੇਕਰ ਗੱਲ ਕੀਤੀ ਜਾਏ, ਕਈ ਵਾਰੀ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਜਿਹਨਾਂ ਨੂੰ ਉਹ ਮਾਰ ਰਹੇ ਹੈ ਆਖਿਰ ਉਹ ਕਿਉਂ ਜਿਹੜਾ ਇਹਨਾਂ ਚੀਜ਼ਾਂ ਨੂੰ ਉਹਨਾਂ ਤੋਂ ਕਿਉਂ ਕਰਵਾਇਆ ਜਾ ਰਿਹਾ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਬਹੁਤ ਵੱਡਾ ਇੱਕ ਕ੍ਰਾਈਮ ਉਹ ਕਰ ਰਹੇ ਆ, ਵੱਡਾ ਇੱਕ ਰੈਕਟ ਹੈ ਜਿਸ ਦੇ ਵਿੱਚ ਉਹ ਫਸ ਚੁੱਕੇ ਆ। ਜੀ ਬਿਲਕੁਲ, ਦੇਖੋ ਮੈਂ ਜਿਸ ਤਰ੍ਹਾਂ ਨਾਲ ਪਹਿਲਾਂ ਵੀ ਦੱਸਿਆ ਕਿ ਕੁਝ ਲੋਕ ਜਿਹੜੇ ਆ ਉਹ ਇਹਨਾਂ ਦੇ ਚੰਗੂ ਦੇ ਵਿੱਚ ਜਿਹੜਾ ਹੈਗਾ ਉਹ ਅਣਭੋਲ ਪੁਣੇ ਦੇ ਵਿੱਚ ਫਸ ਜਾਂਦੇ, ਜਾਂ ਫਿਰ ਕੁਝ ਲੋਕ ਜਿਹੜੇ ਆ ਲਾਲਚ ਵੱਸ ਜਾਂ ਫਿਰ ਜਿਹੜਾ ਹੈਗਾ ਮਜਬੂਰੀ ਵੱਸ ਜਿਹੜਾ ਹੈਗਾ ਇਹ ਇਹਨਾਂ ਲੋਕਾਂ ਦੇ ਜਿਹੜਾ ਕਿ ਹੱਥੇ ਚੜ ਜਾਂਦੇ ਆ, ਜਿਸ ਤੋਂ ਬਾਅਦ ਜਿਹੜਾ ਕਿ ਬਿਨਾਂ ਸੋਚੇ ਸਮਝੇ ਉਹ ਅੰਜਾਮ ਦਿੰਦੇ। ਤੁਸੀਂ ਇਤਿਹਾਸ ਜਿਹੜਾ ਚੱਕ ਕੇ ਦੇਖ ਲਓ, ਚਾਹੇ ਹੁਣ ਰੀਸੈਂਟਲੀ ਜੋ ਪੰਜਾਬ ਦੇ ਵਿੱਚ ਘਟਨਾਵਾਂ ਵਾਪਰੀਆਂ ਉਹਨਾਂ ਦੀ ਗੱਲ ਕਰ ਲਓ, ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਤਾਂ ਉਸਦੇ ਵਿੱਚ ਕਈ ਜਿਹੜੇ ਹੈਗੇ ਆ ਨੌਜਵਾਨ ਐਸੇ ਸੀ ਜਿਨ੍ਹਾਂ ਨੇ ਪਹਿਲਾਂ ਕੋਈ ਵੀ ਕ੍ਰਾਈਮ ਨਹੀਂ ਕੀਤਾ ਸੀ, ਇਹ ਪਹਿਲਾ ਕ੍ਰਾਈਮ ਸੀ, ਔਰ ਪਹਿਲਾ ਕ੍ਰਾਈਮ ਹੀ ਏਡਾ ਵੱਡਾ ਕ੍ਰਾਈਮ ਸੀ। ਉਸ ਤੋਂ ਬਾਅਦ ਕੋਟਕਪੂਰਾ ਵਿਖੇ ਇੱਕ ਡੇਰਾ ਪ੍ਰੇਮੀ ਦਾ ਜਿਹੜਾ ਮਰਡਰ ਹੋ ਜਾਂਦਾ ਉਸਦੇ ਵਿੱਚ ਵੀ ਜਿਹੜੇ ਨਾਮਜ਼ਦ ਹੋਏ ਜਿਹੜੇ
ਛੋਟੀ ਉਮਰ ਦੇ ਸਨ ਔਰ ਉਹਨਾਂ ਦਾ ਪਹਿਲਾਂ ਦਾ ਕੋਈ ਬਹੁਤਾ ਵੱਡਾ ਜਿਹੜਾ ਰਿਕਾਰਡ ਜਿਹੜਾ ਹੈਗਾ ਕ੍ਰਾਈਮ ਦੇ ਨਾਲ ਨਹੀਂ ਹੈਗਾ ਸੀ ਤਾਂ ਬਿਲਕੁਲ ਇਹ ਜਿਹੜਾ ਸਵਾਲ ਹੈ ਤੁਹਾਡਾ ਵਾਜਬ ਹੈ ਕਿ ਜਿਹੜੇ ਨੌਜਵਾਨ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਇਸ ਦੇ ਵਿੱਚ ਜਿਹੜਾ ਕੀ ਹੈ ਇਨਵੋਲਵ ਕੀਤਾ ਜਾਂਦਾ ਔਰ ਖਾਸ ਤੌਰ ਤੇ ਜਿਹੜੇ ਜੇਲ੍ਹਾਂ ਦੇ ਵਿੱਚ ਜਦ ਕਿਸੇ ਸਿਸਟਮ ਦੇ ਸ਼ਿਕਾਰ ਹੋ ਕੇ ਆਪਣੀ ਗਲਤੀ ਨਾਲ ਜਾਂ ਫਿਰ ਕਿਸੇ ਵੀ ਤਰੀਕੇ ਜਦ ਜੇਲ੍ਹਾਂ ਦੇ ਵਿੱਚ ਪਹੁੰਚਦੇ ਆ ਤਾਂ ਉੱਥੇ ਜੋ ਉਹਨਾਂ ਦਾ ਮਾਇੰਡ ਵਾਸ਼ ਕੀਤਾ ਜਾਂਦਾ ਜੋ ਉੱਥੇ ਪਹਿਲਾਂ ਹੀ ਜੇਲ੍ਹ ਕੱਟ ਰਹੇ ਆ ਜੋ ਪ੍ਰੋਫੈਸ਼ਨਲ ਕ੍ਰਿਮੀਨਲ ਹੈਗੇ ਆ ਉਹ ਉਹਨਾਂ ਦਾ ਮਾਇੰਡ ਜਿਹੜਾ ਹੈਗਾ ਉਹ ਵਾਸ਼ ਕਰਦੇ ਆ ਤਾਂ ਬਾਹਰ ਆ ਕੇ ਜਿਹੜਾ ਹੋਰ ਕੁਝ ਲੋਕਾਂ ਨੂੰ ਲਾਲਚ ਦਿੰਦੇ ਆ ਲਾਲਚ ਦੇ ਕੇ ਜਿਹੜਾ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਪਿੱਛੇ ਜੀ ਇੱਕ ਖੁਲਾਸਾ ਵੀ ਹੋਇਆ ਸੀਗਾ ਕਿ ਨੌਜਵਾਨ ਨੂੰ ਇਹ ਲਾਲਚ ਦਿੱਤਾ ਗਿਆ ਸੀਗਾ ਕਿ ਤੂੰ ਇਹ ਕ੍ਰਾਈਮ ਜਿਹੜਾ ਹੈਗਾ ਇਹ ਕਰਦੇ ਇਸ ਤੋਂ ਬਾਅਦ ਤੈਨੂੰ ਜਿਹੜਾ ਹੈਗਾ ਫੌਰਨ ਜਿਹੜਾ ਕੀ ਹੈ ਉਹ ਭੇਜ ਦਿੱਤਾ ਜਾਏਗਾ ਤੈਨੂੰ ਪਾਸਪੋਰਟ ਔਰ ਤੈਨੂੰ ਵੀਜ਼ਾ ਦਿੱਤਾ ਜਾਏਗਾ ਲੇਕਿਨ ਉਸਦਾ ਅੰਜਾਮ ਜਿਹੜਾ ਹੈਗਾ ਉਹ ਹੋਰ ਕੁਛ ਹੋਇਆ ਨੌਜਵਾਨ ਜਿਹੜਾ ਹੈਗਾ ਇਸਨੇ ਕ੍ਰਾਈਮ ਕੀਤਾ ਇਸ ਲਾਲਚ ਦੇ ਵਿੱਚ ਆ ਕੇ ਕਿ ਸ਼ਾਇਦ ਜਿਹੜਾ ਹੈਗਾ ਉਹ ਫੌਰਨ ਚਲਾ ਜਾਏਗਾ ਲੇਕਿਨ ਉਹ ਹੋ ਨਹੀਂ ਸਕਿਆ ਉਹ ਜੇਲ੍ਹਾਂ ਦੇ ਵਿੱਚ ਜੇਲ੍ਹ ਦੇ ਵਿੱਚ ਜਿਹੜਾ ਕੀ ਪਹੁੰਚ ਗਿਆ ਤਾਂ ਬਿਲਕੁਲ ਜੇਲ੍ਹਾਂ ਤੋਂ ਵੀ ਨੈਕਸਸ ਜਿਹੜਾ ਹੈਗਾ ਇਹ ਸਮੇਂ ਸਮੇਂ ਤੇ ਸਵਾਲ ਜਿਹੜੇ ਹੈ ਇਹ ਉੱਠਦੇ ਰਹੇ ਕਿ ਜੇਲ੍ਹਾਂ ਤੋਂ ਨੈਕਸਸ ਚੱਲਦਾ ਜੇਲ੍ਹਾਂ ਦੇ ਵਿੱਚ ਜਦ ਨੌਜਵਾਨ ਜਾਂਦੇ ਆ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਇਸ ਰਾਹ ਦੇ ਉੱਤੇ ਤੋਰ ਲਿਆ ਜਾਂਦਾ ਚਾਹੇ ਮਜਬੂਰੀ ਨਾਲ ਚਾਹੇ ਉਹਨਾਂ ਨੂੰ ਲਾਲਚ ਦੇ ਕੇ ਤੇ ਇੱਕ ਵੱਡਾ ਨੈਕਸਸ ਹੈਗਾ ਜੇ ਬਾਹਰ ਸਖਤੀ ਕੀਤੀ ਜਾ ਰਹੀ ਹੈ ਜੇ ਬਾਹਰ ਆਪਰੇਸ਼ਨ ਚਲਾਏ ਜਾ ਰਹੇ ਤਾਂ ਜੇਲ੍ਹਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੀ ਜਿਹੜੀ ਆ ਜ਼ਰੂਰਤ ਹੈਗੀ। ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਨੈਟਵਰਕ ਹੈ ਉਹ ਜੇਲ੍ਹ ਦੇ ਵਿੱਚ ਸੇਫ ਵੀ ਹੁੰਦਾ ਹੈ, ਇਹਨਾਂ ਦਾ ਕਹਿਣਾ ਹੁੰਦਾ ਹੈ ਕਿ ਸੇਫੈਸਟ ਪਲੇਸ ਹੈ, ਇਸ ਕਰਕੇ ਇਹ ਸਾਰੀ ਚੀਜ਼ਾਂ ਕੀਤੀਆਂ ਜਾ ਰਹੀਆਂ। ਲੇਕਿਨ ਜਿਹੜੇ ਇਨਪੁਟਸ ਮਿਲੇ ਨੇ ਉਸ ਦੇ ਤਹਿਤ ਜਿਹੜਾ ਆਪਰੇਸ਼ਨ ਈਗਲ ਆਪਰੇਸ਼ਨ ਜਿਹੜਾ ਚਲਾਇਆ ਗਿਆ ਹੈ, ਹਾਲ ਫਿਲਹਾਲ ਦੇ ਵਿੱਚ ਅਸੀਂ ਦੇਖ ਵੀ ਰਹੇ ਹਾਂ ਕਿ ਪੈਟਰੋਲਿੰਗ ਵਧਾ ਦਿੱਤੀ ਗਈ ਹੈ। ਖੈਰ 26 ਜਨਵਰੀ ਜਾਂ 15 ਅਗਸਤ ਹੋਵੇ, ਇਹ ਜਿਹੜੀ ਚੈਕਿੰਗ ਜ਼ਰੂਰ ਰਹਿੰਦੀ ਹੈ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਗੱਲ ਕਰੀਏ। ਲੇਕਿਨ ਕਿਤੇ ਨਾ ਕਿਤੇ ਹੁਣ ਇਸ ਜਿਹੜੀ ਇੱਕ ਜਿਹੜਾ ਇਨਪੁਟਸ ਮਿਲੇ ਹੈ ਉਸ ਦੇ ਤਹਿਤ ਹੁਣ ਲੱਗ ਰਿਹਾ ਕਿ ਪੁਲਿਸ ਆਪਣੀ ਮੁਸਤੈਦੀ ਦਿਖਾ ਰਹੀ ਹੈ। ਬਹੁਤ ਬਹੁਤ ਧੰਨਵਾਦ ਰਵਿੰਦਰ ਸਾਡੇ ਨਾਲ ਜੁੜਨ ਦੇ ਲਈ, ਤੇ ਦੱਸ ਦਈਏ ਕਿ ਟਾਰਗੇਟ ਕਿਲਿੰਗਸ ਨੂੰ ਲੈ ਕੇ ਜਿਹੜੇ ਇਨਪੁਟਸ SSOC ਯਾਨੀ ਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੂੰ ਮਿਲੇ ਹੈ ਉਸ ਦੇ ਤਹਿਤ ਜਿਹੜੀ ਹੈ ਇਹ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ। ਖਾਸ ਕਰ ਦਹਿਸ਼ਤ ਫੈਲਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਸੀ ਕੜੀ ਦੇ ਵਿੱਚ ਦੂਜੇ ਮੁੱਦੇ ਦੀ ਵੀ ਗੱਲ ਕਰ ਲੈਂਦੇ ਹਾਂ। ਦੂਜਾ ਮੁੱਦਾ ਵੀ ਇਸੀ ਦੇ ਨਾਲ ਕਨੈਕਟਡ ਹੈ, ਜਿਸ ਤਰੀਕੇ ਦੇ ਨਾਲ ਮੈਂ ਪਹਿਲੇ ਕਿਹਾ ਕਿ ਜਿਹੜਾ ਬੱਬਰ ਖਾਲਸਾ ਇੰਟਰਨੈਸ਼ਨਲ ਇੱਕ ਅੱਤਵਾਦੀ ਸੰਗਠਨ ਹੈ, ਬੈਂਡ ਸੰਗਠਨ ਹੈ, ਭਾਰਤ ਸਰਕਾਰ ਵੱਲੋਂ ਉਸਨੂੰ ਬੈਨ ਕੀਤਾ ਗਿਆ ਹੈ, ਉਹਨਾਂ ਵੱਲੋਂ ਹੁਣ ਹਿੰਦੂ ਲੀਡਰ ਨਿਸ਼ਾਂਤ ਸ਼ਰਮਾ ਨੂੰ ਜਿਹੜਾ ਹੈ ਧਮਕੀ ਦਿੱਤੀ ਗਈ ਹੈ ਕਿ ਉਸਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਵੇਗਾ ਤੇ ਉਹ ਨਹੀਂ ਬਚੇਗਾ। ਨਿਸ਼ਾਂਤ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਉਸਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਗੋਲਡੀ ਬਰਾੜ ਜੱਗੂ ਭਗਵਾਨ ਪੁਰੀਆ ਦੇ ਨਾਂ ਤੋਂ ਜਿਹੜੀ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਲੇਕਿਨ ਸਵਾਲ ਇਹ ਉੱਠਦਾ ਹੈ ਕਿ ਆਖਿਰ ਕੀ ਇਹ ਸੱਚਮੁੱਚ ਜਿਹੜੇ ਫੋਨ ਕਾਲਸ ਹੈ ਉਹਨਾਂ ਦੇ ਹੀ ਬੰਦੇ ਕਰ ਰਹੇ ਜਾਂ ਫਿਰ ਇਹ ਕੋਈ ਹੋਰ ਹੈ ਜਿਹੜੇ ਕਿ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣਾ ਚਾਹੁੰਦੇ ਹੈ। ਇੱਕ ਸ਼ਬਦ ਦਾ ਇਸਤੇਮਾਲ ਕੀਤਾ ਜਾਂਦਾ ਹੈ ਨਾਰਕੋ ਟੈਰਰਿਜ਼ਮ, ਜਿਸ ਦੇ ਵਿੱਚ ਗੈਂਗਸਟਰਸ, ਅੱਤਵਾਦੀ ਤੇ ਇਸ ਤੋਂ ਇਲਾਵਾ ਜਿਹੜੇ ਡਰੱਗ ਪੈਡਲਰਸ ਨੇ ਉਹ ਮਿਲ ਕੇ ਹੁਣ ਕੰਮ ਕਰ ਰਹੇ ਹੈ, ਮਿਲ ਕੇ ਜਿਹੜਾ ਹੈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਉਸੇ ਦੇ ਤਹਿਤ ਲਗਾਤਾਰ ਜਿਹੜੇ ਹਿੰਦੂ ਲੀਡਰਸ ਹੈ ਕਿਉਂਕਿ ਬਿਆਨਬਾਜ਼ੀ ਉਹ ਵੀ ਕਰਦੇ ਨੇ, ਬੋਲਣ ਵੇਲੇ ਉਹ ਵੀ ਨਹੀਂ ਸੋਚਦੇ ਨੇ, ਲੇਕਿਨ ਉਹਨਾਂ ਨੂੰ ਹੁਣ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਸੁਧੀਰ ਸੂਰੀ ਦਾ ਕਤਲ ਕੀਤਾ ਗਿਆ ਸੀ ਠੀਕ ਉਸੇ ਤਰ੍ਹਾਂ ਜਿਹੜੀ ਹੈ ਤੁਹਾਡਾ ਵੀ ਕਤਲ ਕਰ ਦਿੱਤਾ ਜਾਏਗਾ ਤੇ ਆਪਣੇ ਆਪ ਨੂੰ ਬਚਾ ਲਓ। ਤੇ ਸਾਡੇ ਨਾਲ ਨਿਤਿਨ ਲੂਥਰਾ ਜੁੜੇ ਨੇ ਗੁਰਦਾਸਪੁਰ ਤੋਂ। ਨਿਤਿਨ, ਪੰਜਾਬ ਦਾ ਮਾਹੌਲ ਬਹੁਤ ਹੀ ਜ਼ਿਆਦਾ ਸੈਂਸਿਟਿਵ ਹੈ, ਹਰ ਵਾਰ ਅਸੀਂ ਇਸ ਉੱਤੇ ਚਰਚਾ ਕਰਦੇ ਹਾਂ, ਲੇਕਿਨ ਹਿੰਦੂ ਲੀਡਰਸ ਨੂੰ ਲੈ ਕੇ ਜਿਹੜੇ ਹੁਣ ਫੋਨ ਕਾਲਸ ਵੱਧ ਗਏ ਨੇ, ਖਾਸ ਕਰ BJP ਦੇ ਵੀ ਉਸ ਵਿੱਚ ਕਈ ਲੀਡਰ ਸ਼ਾਮਿਲ ਨੇ, ਉਹਨਾਂ ਨੂੰ ਵੀ ਫੋਨ ਕਾਲਸ ਆ ਰਹੀਆਂ ਨੇ, ਕੀ ਅਸੀਂ ਇਹਨਾਂ ਨੂੰ ਇਹ ਫੋਨ ਕਾਲ ਸਿਰਫ ਕੋਈ ਪ੍ਰੈਂਕ ਦੀ ਤਰ੍ਹਾਂ ਲੈ ਸਕਦੇ ਹਾਂ ਜਾਂ ਇਸ ਚੀਜ਼ ਨੂੰ ਸੀਰੀਅਸਲੀ ਲੈਣ ਦੀ ਵੀ ਲੋੜ ਹੈ? ਪੁੱਛੋ, ਦੇਖੋ ਜੇ ਫੋਨ ਕਾਲਸ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਇਹ ਅੱਜ ਦੀ ਗੱਲ ਨਹੀਂ, ਥੋੜਾ ਜਿਹਾ ਪਿੱਛੇ ਝਾਤ ਮਾਰੀਏ, RSS ਦੇ ਲੀਡਰਸ ਦੀ ਮੌਤ ਹੋਣਾ, ਹਿੰਦੂ ਸੰਗਠਨਾਂ ਦੀ ਟਾਰਗੇਟ ਕਿਲਿੰਗ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ, ਕਈ ਵੱਡੇ ਮਾਮਲੇ ਹੋਏ, ਪਰ ਜਿਹੜਾ ਆਪਣੇ ਕੀ ਕਿਹਾ ਜਾਵੇ ਤਾਂ ਇਹ ਮਾਮਲੇ ਠੀਕ ਨੇ, ਜਾਂਚ ਦੇ ਵਿਸ਼ੇ ਦੀ ਗੱਲ ਹੈ, ਕਿਉਂਕਿ ਇਹ ਜਿਹੜੀਆਂ ਕਾਲਸ ਨੇ ਪੂਜਾ ਇਹ ਭਾਰਤ ਤੋਂ ਨਹੀਂ ਆਉਂਦੀਆਂ, ਵੱਡੀ ਗੱਲ ਆ, ਕਿਉਂਕਿ ਇੱਕ ਐਪ ਜਿਹੜੀ ਆ ਡਾਊਨਲੋਡ ਕੀਤੀ ਜਾਂਦੀ ਆ, ਇੰਟਰਨੈਟ ਦਾ ਇਸਤੇਮਾਲ ਕੀਤਾ ਜਾਂਦਾ ਔਰ ਗਲਤ ਢੰਗ ਨਾਲ ਕੀਤਾ ਜਾਂਦਾ, ਚਾਹੇ ਵਿਅਕਤੀ ਭਾਰਤ ਬੈਠਾ ਹੈ, ਚਾਹੇ ਆਸਟ੍ਰੇਲੀਆ, ਇੰਗਲੈਂਡ, UK ਕਿਤੇ ਵੀ ਬੈਠਾ, ਤੇ ਕਈ ਦੇਸ਼ਾਂ ਚ ਘੁੰਮ ਕੇ ਇੰਟਰਨੈਟ ਦਾ ਜਿਹੜਾ ਇਸਤੇਮਾਲ ਕਰਕੇ ਤੇ ਕਾਲਸ ਆਉਂਦੀਆਂ ਨੇ, ਇਹ ਅੱਜ ਤੱਕ ਕਲੀਅਰ ਨਹੀਂ ਹੋ ਪਾਇਆ ਕਿ ਇਹ ਕਾਲਸ ਆ ਕਿੱਥੋਂ ਰਹੀਆਂ। ਸੋ ਇਹ ਗੱਲ ਕਹਿਣੀ ਕਿ ਵਿਦੇਸ਼ ਚੋਂ ਕਾਲ ਆਈ ਹੈ ਜਾਂ ਦੇਸ਼ ਚੋਂ ਕਾਲ ਆਈ ਹੈ, ਇਹ ਜਲਦਬਾਜ਼ੀ ਹੈ ਔਰ ਇਹ ਜਾਂਚ ਦਾ ਵਿਸ਼ਾ ਹੈ ਪੂਜਾ।
चाहे हिंदू लीडरां दी टारगेट किलिंग दी गल कीती जावे ते होईयां वी ने, इस गल तो इनकार नहीं किया जा सकता। दूसरे पासे हुण जिहड़ियां धमकियां आ रही ने, यह जांच का विषय है, चाहे वह निशांत शर्मा होवे या कोई होर भी होवे, यह जांच का विषय है। पिछले अमृतसर की गल की जाए तो एक शिवसेना के बॉक्सर नाम के व्यक्ति ने, उन्होंने कहता जी मेरे को 30 लाख रुपया मंगया गया, या होर भी कई बड़े सारे लीडर ऐसे ने जिन्होंने ये गल क्लीयर की कि उन्होंने धमकी आ रही है। और कले हिंदू लीडर्स की गल नहीं है, चाहे निकोदर दे विच चावला जिहड़े व्यापारी सी उन्हां दी गल की जाए उस तो बाद, जां होर ये सारे, देखो ये सारे गैंगस्टर्स का काम है। बबर खालसा किन्ना कि इनवॉल्व है, ये जांच का विषय, इहदे ते असीं कोई टिप्पणी ना करिए तो ज्यादा बैटर होगा, क्योंकि ये जिहड़ी बबर खालसा मूवमेंट है ये हुण भारत च बहुत थोड़ी आ, और अगर कितने है भी तो उन्हों सिर नहीं चुकन दिता जा रहा, चाहे वह पुलिस की कामयाबी कह लो इसन या कुछ भी कह लो। हाँ, इंटरनेट का आसरा लैके कोई बबर खालसा का नाम यूज कर ले, जग्गू भगवानपुरी का कर ले, गोल्डी ब्राड का कर ले, जब तक इसकी मुकम्मल जांच नहीं हो जाती, सच्चाई सामने नहीं आ जाती, ये कहना जल्दबाजी आ कि आखिर ये कॉल्स आ कि वालों रही ने, कौन कर रहा। हुण पंजाब दे माहौल दी गल कीती जावे तां बिल्कुल इह गल ठीक है कि पंजाब दा माहौल उस दिन तो खास करके ज्यादा दहशत वाला हो गया, जिस दिन दा सिद्धू मूसेवाले दा कतल होया, शरेआम कतल हुंदा है, उस तो बाद वह जिहड़े नौजवान ने उस तो पहला किस तरह पार्टियां करदे आ, होटलां च जांदे आ, उस तो बाद एक तस्वीरां सामने आंदियां, और सारे दी उम्र की गल की जाए तो उम्र बहुत थोड़ी आ, कई की तो पहला जो कहा जाए तो एक क्राइम से, और जुड़ते किदा ने पूजा, देखो फेसबुक के राही एक दूजे गल, फिर इंटरनेट की है, कुछ लोगों इंटरनेट जिस तरह की आप गल करते पे हाँ एक प्रचार के प्रसार का साधन है, कि तुम स्टूडियो च बह के मैं पूछते पे हो तो इंटरनेट राही मैं अपने शहर च बैठ के दर्शकों को जानकारी दे रहा, यह तो सी जेनुअन गल। कई बंदे इस तो व्यापार करते हैं, अपने सोशल मीडिया पेज बनाए देने, उन्होंने अपनी एड करते हैं, उन्होंने लोगों को कमाई का साधन है, पर कुछ लोग इस तरह नजायज इस्तेमाल करते, जिस तरीके आप गल कर रहे थे कि पंजाब के माहौल की, पंजाब का माहौल इस तरीके खराब हो रहा कि सारा टेक्नोलॉजी है, टेक्नोलॉजी बेशक बद गई है पर पुलिस के इसका वड्डा हाथ है, पुलिस जो चाहे तो 24 घंटिया च मुजरिम भी फड़ लेती है और सारा कुछ रिकवर भी कर। एग्जाम्पल के तौर पर महाराणी परनीत कौर उदो पंजाब के मुख्यमंत्री सन कैप्टन अमरिंदर सिंह, उन्होंने अकाउंट जो 10-12 लाख रुपये का जिन्ना भी आप फिगर मैनशन ना करिए वह फ्रॉड हो जाता, 24 घंटे उन्होंने पैसे रिकवर हो गए, पर अज तक ये क्यों नहीं पता चल पाता कि यह कॉल्स कितों आ रही हैं, ये कॉल्स फेक ने कई या नहीं, सारा कोई जांच का विषय पूजा। सो दहशत जरूर बनाई जा रही है, दहशत बन भी रही है, पर यह सारा कुछ जांच, जब तक कोई भी जांच मुकम्मल नहीं हो जाती, इस गल से टिप्पणी कर देना कि यह बबर खालसा वालों कॉल आई है, ये गोल्डी बराड वालों आई है, या फिर जग्गू भगवानपुरी वालों आई है, सो एक जल्दबाजिया ने पुलिस को जरूर मुस्तैद होना पड़ेगा, साड़ियां जांच एजेंसियां अगे वधना पड़ेगा, छोटियां मोटियां गल्लां नूं छड्ड के, यह सब देख भी रही होणगियां क्योंकि यह नवी गल तो है नहीं कॉल जाना। हुण निशांत शर्मा अपने आप नूं हाईलाइट करन लई किन्ना कि इसनूं सोशल मीडिया से पा रहे आ, पंजाब के हिंदू लीडरां दा नाम लै रहे आ, सो अजे निशांत शर्मा तो अलावा होर किसी का भी तुसीं देखो किसी भी हिंदू लीडर ने इस पर कोई टिप्पणी नहीं की। लेकिन ए सारा कुछ नितिन सामने आयकद आया है, जिस विच जिहड़े पिछले साल नवंबर दे विच अमृतसर दे विच हिंदू नेता सुधीर सूरी दी कतल तो बाद मोहाली दे शिवसेना दे जिहड़े हिंद दे ए कौमी प्रधान भी है निशांत शर्मा, उन्हां नूं धमकियां मिल रही है। हुण ए कद खुलासा होया जद पंजाब पुलिस दे स्पेशल सैल तो अमृतपाल सिंह दे 3 साथी जिहड़े फड़े गए ने बीते दिनी। जानकारी दे मुताबिक उन्होंने दस्या कि टारगेट ते मोहाली दा एक हिंदू लीडर है निशांत ने, निशांत भी जिहड़े उन्हां दे सोशल मीडिया देखोगे ते ओह भी काफी कुछ कहंदे रहिंदे ने, ते उन्हां दे खिलाफ खरड़ अते पंचकुला दे विच 3 मामले जिहड़े दर्ज हो चुके ने। निशांत नूं लगातार वट्सएप ते ऑडियो अते वीडियो कॉल दे जरिए धमकियां मिल रहीयां ने, धमकी देण वाले उन्हां दे परिवार अते रिश्तेदारां दे नां वी ले रहे हैं, अते इस तों इलावा इह जिहड़ी वीडियोज़ सामने आ रहीयां ने उह पाकिस्तान तों इक वीडियो भेज के उन्हां नूं अतवादियां ने धमकाया, उन्होंने दस्या कि मैनूं उत्थों धमकाया जा रहा है, ते निशांत ने कहा कि पंजाब पुलिस दे अफसर लगातार उन्हां दे संपर्क बनाए गए ने, हालांकि क्योंकि असीं सारे जाणदे हां पंजाब दे विच जिहड़े हिंदू लीडर्स ने उन्हां नूं सिक्योरिटी मिली भी है, ते इस करके वो कहंदे ने कि मैं फिलहाल सेफ हाँ। हुण निशांत दे मुताबिक उन्हां नूं जेल तो जग्गू भगवानपुरिया अते गोल्डी बराड़ दे नां तो
ਧਮਕੀਆਂ ਆ ਰਹੀਆਂ ਨੇ ਜਿਹੜੇ ਹਮਲਾ ਕਰਨ ਦੀ ਫਿਰਾਕ ਵਿੱਚ ਨੇ ਨਿਸ਼ਾਂਤ ਨੂੰ ਗਾਲੀਆਂ ਵੀ ਕੱਢਦੇ ਨੇ ਤੇ ਕਹਿੰਦੇ ਨੇ ਕਿ ਜਿਵੇਂ ਸੁਧੀਰ ਸੂਰੀ ਦਾ ਕਤਲ ਕੀਤਾ ਸੀ ਠੀਕ ਹੁਣ ਤੇਰਾ ਨੰਬਰ ਹੈ ਤੈਨੂੰ ਵੀ ਇਸੇ ਤਰੀਕੇ ਦੇ ਨਾਲ ਮਾਰ ਦੇਵਾਂਗੇ ਉੱਥੇ ਹੀ ਕਹਿੰਦੇ ਨੇ ਕਿ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਏਗਾ ਦੱਸ ਦਈਏ ਕਿ ਸੁਧੀਰ ਸੂਰੀ ਦੇ ਕਤਲ ਤੋਂ ਬਾਅਦ ਖਾਲਿਸਤਾਨੀ ਗੋਪਾਲ ਸਿੰਘ ਚਾਵਲਾ ਦੀ ਵੀ ਪਾਕਿਸਤਾਨ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਉਹ ਸੁਧੀਰ ਸੂਰੀ ਦੇ ਜਿਹੜੇ ਕਾਤਿਲ ਨੇ ਉਹਨਾਂ ਨੂੰ ਮੁਬਾਰਕਬਾਦ ਦੇ ਰਹੇ ਸੀ ਨਿਸ਼ਾਂਤ ਸ਼ਰਮਾ ਤੇ ਅਮਿਤ ਅਰੋੜਾ ਤੇ ਬਾਕੀਆਂ ਦੀ ਵੀ ਕਤਲ ਦੀ ਗੱਲ ਕੀਤੀ ਜਾ ਰਹੀ ਸੀ ਹੁਣ ਜਿਸ ਤੋਂ ਬਾਅਦ ਇਹ ਸਾਹਮਣੇ ਆਇਆ ਹੈ ਕਿ ਜਿਹੜੇ ਹਿੰਦੂ ਲੀਡਰਸ ਨੇ ਉਹ ਟਾਰਗੇਟ ਵਿੱਚ ਨੇ ਹੁਣ ਕਿਉਂ ਜਿਹੜਾ ਧਮਕੀ ਦੇ ਰਹੇ ਨੇ ਉਹ ਇੱਕ ਤਾਂ ਇਹ ਕਹਿ ਰਹੇ ਕਿ ਜਿਹੜੇ ਵੀ ਤੁਸੀਂ ਖਾਲਿਸਤਾਨੀ ਆਰਗਨਾਈਜੇਸ਼ਨਸ ਬਾਰੇ ਕਹਿ ਰਹੇ ਨੇ ਉਹ ਨਾ ਕਹੋ ਇਹ ਸਾਰੀ ਚੀਜ਼ਾਂ ਜਿਹੜੀ ਮੈਂਸ਼ਨ ਕੀਤੀ ਗਈ ਹੈ ਨਿਤਿਨ ਜੇਕਰ ਨਿਸ਼ਾਂਤ ਸ਼ਰਮਾ ਦੀ ਗੱਲ ਕੀਤੀ ਜਾਏ ਤਾਂ ਫਿਰ ਉਹੀ ਹੈ ਪੂਜਾ, ਬੇਸ਼ੱਕ ਹਿੰਦੂ ਲੀਡਰਸ ਦੇ ਆਨਰ ਕਿਲਿੰਗ ਦੀ ਗੱਲ ਕਰ ਲਓ, ਕੁਛ ਵੀ ਕਹਿ ਲਈਏ, ਚਾਹੇ ਗੋਪਾਲ ਚਾਵਲਾ ਦੀ ਗੱਲ ਕਰ ਲਓ, ਕਈ ਵਾਰੀ ਇਹ ਮਾਇਲੇਜ ਲੈਣ ਦੀ ਵੀ ਗੱਲ ਸਾਹਮਣੇ ਆਈ। ਤੁਸੀਂ ਪਿੱਛੇ ਦੇਖਿਆ ਕਿ ਕਈ ਲੀਡਰਸ ਨੇ ਆਪਣੇ ਤੇ ਹਮਲਾ ਕਰਵਾਇਆ, ਫਾਇਰ ਹੋ ਗਏ, ਪਰ ਜਦੋਂ ਜਾਂਚ ਹੋਈ ਪੁਲਿਸ ਦੀ ਤੇ ਵਿੱਚ ਨਤੀਜੇ ਕੁਛ ਹੋਰ ਨਿਕਲੇ, ਉਹ ਸਾਰਿਆਂ ਨੂੰ ਪਤਾ ਹੈ। ਸੋ ਫਿਰ ਗੱਲ ਹੋਈ ਹੈ ਕਿ ਜਦ ਤੱਕ ਪੁਲਿਸ ਜਾਂਚ ਨਹੀਂ ਕਰ ਲੈਂਦੀ, ਪੁਲਿਸ ਵੱਲੋਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਹਾਂ ਉਹ ਕਿਹਾ ਗਿਆ ਕਿ ਹਿੰਦੂ ਲੀਡਰ ਜਿਹੜਾ ਸੀ ਉਹਦੀ ਉਹ ਟਾਰਗੇਟ ਤੇ ਸੀ, ਹੁਣ ਕਿਹੜਾ ਹਿੰਦੂ ਲੀਡਰ ਹੈ ਇਸ ਗੱਲ ਦਾ ਤਾਂ ਖੁਲਾਸਾ ਪੁਲਿਸ ਨੇ ਨਹੀਂ ਕੀਤਾ। ਸੋ ਨਿਸ਼ਾਂਤ ਸ਼ਰਮਾ ਨੂੰ ਵੀ ਸ਼ਾਂਤ ਰਹਿਣਾ ਚਾਹੀਦਾ ਔਰ ਪਹਿਲਾਂ ਸਾਰੀ ਗੱਲ ਪੁਲਿਸ ਨਾਲ ਜਾਂ ਜਾਂਚ ਏਜੰਸੀਆਂ ਨਾਲ ਕਰਨੀ ਚਾਹੀਦੀ ਹੈ ਕਿ ਨਿਸ਼ਾਂਤ ਸ਼ਰਮਾ ਹੀ ਟਾਰਗੇਟ ਕਿਲਿੰਗ ਦਾ ਨਿਸ਼ਾਨਾ ਸੀ ਜਾਂ ਕੋਈ ਹੋਰ ਲੀਡਰ ਸੀ, ਪਰ ਕੋਈ ਵੀ ਨਿਸ਼ਾਨਾ ਹੋਵੇ ਇਹ ਪੁਲਿਸ ਦਾ ਕੰਮ ਹੈ, ਪੁਲਿਸ ਨੇ ਇਸ ਤੇ ਜਾਂਚ ਕਰਕੇ ਔਰ ਜਿਸ ਦੀ ਵੀ ਜਾਨ ਨੂੰ ਖਤਰਾ ਹੈ ਉਸਨੂੰ ਸਿਕਿਉਰਿਟੀ ਮੁਹੱਈਆ ਕਰਾਉਣੀ ਚਾਹੀਦੀ, ਉਸਦੀ ਜਾਨ ਬਚਾਉਣੀ ਚਾਹੀਦੀ, ਨਾ ਕਿ ਕਿਸੇ ਇਹ ਚ ਹਿੰਦੂ ਮੁਸਲਿਮ ਸਿੱਖ ਈਸਾਈ ਨੂੰ ਤਾਂ ਜੋੜਦਾ ਹੀ ਨਹੀਂ ਚਾਹੀਦਾ ਕਿ ਉਹ ਲੀਡਰ ਹੈ ਆਹ ਲੀਡਰ ਹੈ, ਘਰੋ ਘਰੀ ਦੇ ਸਾਰੇ ਲੀਡਰ ਨੇ। ਜੇ ਸੱਚਾਈ ਗੱਲ ਕਰੀਏ ਤਾਂ ਲੀਡਰ ਤੇ ਹੈ ਹੀ ਬਹੁਤ ਜ਼ਿਆਦਾ, ਚਾਹੇ ਉਹ ਕਿਸੇ ਵੀ ਧਰਮ ਦੇ ਹੋ। ਸੋ ਇਹ ਸਾਰੀਆਂ ਗੱਲਾਂ ਜਾਂਚ ਦਾ ਵਿਸ਼ਾ ਹੈ, ਜਾਂਚ ਹੋਣੀ ਚਾਹੀਦੀ ਹੈ, ਜਾਂਚ ਜੋ ਆਏ ਉਸ ਤੇ ਕਾਰਵਾਈ ਵੀ ਹੋਣੀ ਚਾਹੀਦੀ। ਜੀ ਪੂਜਾ ਬਿਲਕੁਲ, ਜਾਂਚ ਹੋਣੀ ਚਾਹੀਦੀ ਹੈ ਤੇ ਬਹੁਤ ਬਹੁਤ ਧੰਨਵਾਦ ਨਿਤਿਨ ਸਾਡੇ ਨਾਲ ਜੁੜਨ ਦੇ ਲਈ। ਲੇਕਿਨ ਦਰਸ਼ਕਾਂ ਨਾਲ ਮੈਂ ਇੱਕ ਜਿਹੜੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ ਚਾਹਾਂਗੀ ਕਿ ਹਿੰਦੂ ਲੀਡਰਸ ਨੂੰ ਟਾਰਗੇਟ ਕਰਨ ਦੇ ਮਾਮਲੇ ਦੇ ਵਿੱਚ ਪਿਛਲੇ ਸਾਲ 28 ਅਕਤੂਬਰ ਨੂੰ SSOC ਮੋਹਾਲੀ ਥਾਣੇ ਦੇ ਵਿੱਚ ਇੱਕ FIR ਦਰਜ ਹੋਈ ਸੀਗੀ ਜਿਸ ਵਿੱਚ ਤਰਸੇਮ ਸਿੰਘ ਜਿਹੜੇ ਕਿ ਹਰੀਕੇ ਤਰਨ ਤਾਰਨ ਦੇ ਰਹਿਣ ਵਾਲੇ ਇਸ ਵੇਲੇ ਦੁਬਈ ਦੇ ਵਿੱਚ ਨੇ, ਜਗਰੂਪ ਤੇ ਉਸਦੇ ਨਾਲ ਉਹਨਾਂ ਦੇ ਜਿਹੜੇ ਨਾਲ ਆਰੋਪੀ ਸੀਗੇ ਜਿਹੜੇ ਕਿ ਲੋਧੀਪੁਰ ਇਸ ਸਮੇਂ USA ਵਿੱਚ ਹੈ, ਅੰਮ੍ਰਿਤਪਾਲ ਸਿੰਘ ਉਰਫ ਐਮੀ ਜਿਹੜੇ ਕਿ ਚਾਂਦ ਨਿਵਾਸ ਬਾਗਾ ਪੁਰਾਣਾ ਮੋਗਾ ਤੋਂ ਹੈ ਇਸ ਵੇਲੇ ਫਿਲੀਪੀਨਸ ਦੇ ਵਿੱਚ ਹੈ, ਮਨਪ੍ਰੀਤ ਸਿੰਘ ਉਰਫ ਪੀਤਾ ਜਿਹੜਾ ਕਿ ਬੁਈਆ ਵਾਲਾ ਜੀਰਾ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਇਸ ਸਮੇਂ ਉਹ ਫਿਲੀਪੀਨਸ ਦੇ ਵਿੱਚ ਹੈ, ਹਰਜੋਤ ਫਜ਼ਿਲਕਾ ਤੋਂ ਹੈ ਇਸ ਸਮੇਂ UAE ਤੇ ਹੈ USA ਤੇ ਹੈ, ਹਰਪ੍ਰੀਤ ਸਿੰਘ ਉਰਫ ਹੈਪੀ ਜਿਹੜੇ ਕਿ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਉਹ ਵੀ ਇਸ ਸਮੇਂ ਇਟਲੀ ਹੈ, ਅਮਨਦੀਪ ਸਿੰਘ ਉਰਫ ਅਮਨ ਅੰਮ੍ਰਿਤਸਰ ਦੇ ਰਹਿਣ ਵਾਲੇ ਇਸ ਵੇਲੇ ਮਲੇਸ਼ੀਆ ਦੇ ਵਿੱਚ ਹੈ, ਗੁਰਪਿੰਦਰ ਸਿੰਘ ਉਰਫ ਪਿੰਦੂ ਨਿਵਾਸੀ ਭੂਰਾ ਘੋਣਾ ਖੇਮ ਕਲਾ ਤਰਨ ਤਾਰਨ ਦੇ ਰਹਿਣ ਵਾਲੇ ਨੇ, ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਉਰਫ ਗੋਪੀ ਜਿਹੜਾ ਕਿ ਭੂਰਾ ਘੋਣਾ ਖੇਮ ਕਲਾ ਤਰਨ ਤਾਰਨ ਦਾ ਹੀ ਰਹਿਣ ਵਾਲਾ ਹੈ, ਦੀਪਕ ਕੁਮਾਰ ਸੁਰਖਪੁਰ ਝੱਜਰ ਹਰਿਆਣਾ ਦਾ ਰਹਿਣ ਵਾਲਾ ਹੈ ਤੇ ਇੱਕ ਅਣਪਛਾਤੇ ਵਿਅਕਤੀ ਨੂੰ ਆਰੋਪੀਆਂ ਦੇ ਰੂਪ ਦੇ ਵਿੱਚ ਰੱਖਿਆ ਗਿਆ ਸੀ ਜਿਹੜੇ ਕਿ FIR SSOC ਵੱਲੋਂ ਦਰਜ ਕੀਤੀ ਗਈ ਸੀ। ਹੁਣ ਨਿਸ਼ਾਂਤ ਸ਼ਰਮਾ ਨੇ ਕੀ ਕਿਹਾ ਸੀ ਕਿ ਜੇਲ੍ਹਾਂ ਦੇ ਵਿੱਚ ਬੰਦ ਗੈਂਗਸਟਰਸ ਦੇ ਕੇਸਾਂ ਦੀ ਜਲਦ ਸੁਣਵਾਈ ਹੋਣੀ ਚਾਹੀਦੀ ਹੈ, ਇਹਨਾਂ ਕੇਸਾਂ ਦੀ ਫਾਸਟ ਟਰੈਕ ਕੋਰਟ ਵਿੱਚ ਡੇ ਟੂ ਡੇ ਪ੍ਰੋਸੀਡਿੰਗ ਹੋਣੀ ਚਾਹੀਦੀ ਹੈ, ਕੇਸ ਲੰਬੇ ਚੱਲਣ ਤੋਂ ਜਿਹੜੇ ਵਿਟਨੈਸਿਸ ਨੇ ਉਹਨਾਂ ਨੂੰ ਧਮਕਾਇਆ ਜਾਂਦਾ ਤੇ ਗੈਂਗਸਟਰ ਬਰੀ ਹੋ ਜਾਂਦੇ ਨੇ, ਉੱਥੇ ਇਹਨਾਂ ਦੀ ਜੇਲ੍ਹ ਤੋਂ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਸੁਣਵਾਈ ਹੋਣੀ ਚਾਹੀਦੀ ਹੈ। ਜਦ ਗੈਂਗਸਟਰ ਦੀ ਪੇਸ਼ੀ ਤੇ ਲਾਇਆ ਜਾਂਦਾ ਤੇ ਸੁਰੱਖਿਆ ਦੇ ਵਿੱਚ ਕਾਫੀ ਖਰਚਾ ਹੁੰਦਾ ਅਤੇ ਨੌਜਵਾਨ ਵੀ ਇਸ ਤੋਂ ਪ੍ਰਭਾਵਿਤ ਹੋ ਸਕਦੇ ਹੈ, ਇਹਨਾਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਜਿਹੜਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਇੱਕ ਲੈਟਰ ਵੀ ਲਿਖਿਆ ਸੀਗਾ। ਹੁਣ ਨਿਸ਼ਾਂਤ ਨੂੰ ਜਿਹੜੀ ਧਮਕੀਆਂ ਮਿਲ ਰਹੀ ਹੈ ਉਸ ਨੂੰ ਲੈ ਕੇ ਉਹ ਕਈ FIR ਦਰਜ ਕਰਵਾ ਚੁੱਕੇ ਨੇ, ਅਜਿਹੇ ਦੇ ਵਿੱਚ ਹੁਣ ਮਾਮਲੇ ਦੇ ਵਿੱਚ ਲਸ਼ਕਰੇ ਖਾਲਸਾ ਨਾਮਕ ਅੱਤਵਾਦੀ ਸੰਗਠਨ ਨੇ ਨਿਸ਼ਾਂਤ ਨੂੰ ਬੰਬ ਤੋਂ ਉਡਾਉਣ ਅਤੇ ਗੋਲੀਆਂ ਮਾਰ ਕੇ ਕਤਲ ਕਰ ਦੇਣ ਦੀ ਧਮਕੀ ਦਿੱਤੀ ਹੈ। ਨਿਸ਼ਾਂਤ ਦੇ ਮੁਤਾਬਿਕ ਉਸਦੇ ਕਈ ਜਿਹੜੇ ਹੈ ਕਈ ਵਾਰ ਹਮਲੇ ਹੋ ਚੁੱਕੇ ਨੇ, ਉਹਨਾਂ ਨੂੰ ਧਮਕੀ ਬਾਰੇ ਵਟਸਐਪ ਆਡੀਓ ਅਤੇ ਵੀਡੀਓ ਕਾਲ ਆਉਂਦੇ ਨੇ, ਇੱਕ ਵੀਡੀਓ ਕਾਲ ਦੇ ਵਿੱਚ ਉਹਨਾਂ ਨੂੰ AK-47 ਅਤੇ ਹੈਂਡ ਗ੍ਰੇਨੇਡ ਦਿਖਾ ਕੇ ਧਮਕਾਇਆ ਜਾਂਦਾ ਹੈ। ਨਿਸ਼ਾਂਤ ਸਮੇਤ ਉਹਨਾਂ ਦੇ ਸਾਥੀ ਪਰਮਿੰਦਰ ਭੱਟੀ ਅਤੇ ਪੱਤਰਕਾਰ ਨੂੰ ਗੋਲੀ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ। ਨਿਸ਼ਾਂਤ ਦੇ ਮੁਤਾਬਿਕ ਉਹਨਾਂ ਨੂੰ ਵੱਖ ਵੱਖ
खालिस्तान जथेबंदियों तो कॉल आई ने धमकी देने वाले ने उन्होंने परिवार रिश्तेदार बच्चों की जानकारी दे के धमकाया है। पिछले साल दिल्ली पुलिस के स्पैशल सैल ने 5 अतवादियों गिरफ्तार किया। जानकारी के मुताबिक इन्हों के टारगेट से शिवसेना हिंद के लीडर निशांत शर्मा अरविंद गौतम से क्योंकि ये लगातार अतवाद खालिस्तान के खिलाफ आवाज चुकते आते हैं। यह जिहड़ा निशांत शर्मा वालों कहा गया से। फिलहाल इन्हां सारे मामले की जांच क्योंकि पंजाब पुलिस करेगी किन्ना की सच बोल रहे ने किन्ना की झूठ बोल रहे ने, लेकिन इस चीज तो भी जिहड़ा असीं इनकार नहीं कर सकते कि जद कोई बयानबाजी करते हैं जिहड़ी लैंग्वेज जिस तरीके दे नाल ये बोलते हैं वह बिल्कुल सही नहीं होंदी, कितने ना कितने भड़काउण वाली हो जाती है। लेकिन क्योंकि मामला सुरक्षा दे नाल जुड़िया है इस करके पंजाब पुलिस का भी फर्ज बनता है इस इन सारे मैटर्स नूं जिहड़ा है वह कहीए कि गंभीरता दे नाल का निवारण किया जाए ता जो जिहड़ा पंजाब दे विच शांति का माहौल बनिया जा सके। ते आज असी दो मुद्दे उत्ते चर्चा की, एक तो जिहड़ा ऑपरेशन ईगल चल रहा है ते दूजे पासे जिहड़ा एक टारगेट किलिंग की गल की जा रही है खासकर हिंदू नेतावां दी, उस उत्ते गलबात की गई चर्चा भी की। देखना यह होगा कि पुलिस का नैक्सट कोर्स ऑफ एक्शन आखिर की कुछ रहा है। अज के लिए इन्ना ही, कल फिर मिलेंगे नवे मुद्दों लैके, तद तक मैंने दे इजाजत, सत श्री अकाल।